ਜੇ ਮੁਲਕ ਹੈ ਕਿਸੇ ਬਗੈਰ ਦਾਤ ਕਿਸੇ ਮਜ਼ਲੂਮ ਦੀ ਇੱਜ਼ਤ ਵੱਲ ਵਧਿਆ ਤੇ ਮੈਂ ਵੀ ਤੇਰੇ ਕਾਨੂੰਨ ਨੂੰ ਇਸ ਤਰ੍ਹਾਂ ਤੋੜਾਂਗਾ ਜਿਵੇਂ ਕੱਚ ਦੀਆਂ ਚੂੜੀਆਂ ਤੋੜੀ ਦੀਆਂ ਨੇ ਜਿੱਥੇ ਮੈਂ ਹੋਵਾਂ। ਅਸਲਾਮ ਅਲੈਕੁਮ, ਹੱਸਦੇ ਰਹੋ ਵਸਦੇ ਰਹੋ, ਮੈਂ ਤਾਰਕ ਸਾਨੀ ਤੇ ਤੁਸੀਂ ਵੇਖ ਰਹੇ ਹੋ ਮੇਰਾ ਯੂਟਿਊਬ ਚੈਨਲ ਰੈਬਰ ਇੰਟਰਟੇਨਮੈਂਟ ਪਲੱਸ। ਸੁਲਤਾਨ ਰਾਜ ਦੀ ਬੜੀ ਹੀ ਜ਼ਬਰਦਸਤ ਫਿਲਮ ਲੈ ਕੇ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋ ਰਿਹਾ। ਇਸ ਫਿਲਮ ਦੀ ਨਾ ਸਿਰਫ ਕਹਾਣੀ ਅੱਛੀ ਹੈ ਬਲਕਿ ਇਹ ਤਾਂ ਮਿਊਜ਼ਿਕ ਵੀ ਬੜਾ ਸ਼ਾਨਦਾਰ ਹੈ। ਉਸ ਫਿਲਮ ਦਾ ਨਾਂ ਹੈ ਚੜ੍ਹਦਾ ਸੂਰਜ। 3 ਜੁਲਾਈ 1982 ਬਰੋਜ਼ ਜੁਮਰਾਤ ਈਦ ਉਲ ਫਿਤਰ ਦੇ ਮੌਕੇ 'ਤੇ ਰਿਲੀਜ਼ ਹੋਣ ਵਾਲੀ ਇੱਕ ਰੰਗੀਨ ਪੰਜਾਬੀ ਫਿਲਮ। ਇਸ ਫਿਲਮ ਦੀ ਨਾ ਸਿਰਫ ਕਹਾਣੀ ਜ਼ਬਰਦਸਤ ਹੈ ਬੜਾ ਇਹ ਤਾਂ ਮਿਊਜ਼ਿਕ ਹੀ ਬੜਾ ਸ਼ਾਨਦਾਰ ਹੈ। 6 ਗਾਣੇ ਨੇ ਲੇਕਿਨ 4 ਐਸੇ ਗਾਣੇ ਜਿਹੜੇ ਉਸ ਦੌਰ ਠੀਕ ਠਾਕ ਕਰਕੇ ਵੱਜੇ ਸੀ ਤੇ ਉਹ ਸੀ ਬਿੰਦੀ ਚਮਕੇ ਪਸੀਨੇ ਨਾਲ ਤੇ ਭਿੱਜ ਗਏ ਕੁੰਡਲਾਂ ਵਾਲੇ ਵਾਲ। ਬਿੰਦੀ ਚਮਕੇ ਪਸੀਨੇ ਨਾਲ ਤੇ ਭਿੱਜ ਗਏ ਕੁੰਡਲਾਂ ਵਾਲੇ ਵਾਲ। ਵੱਜ ਗਏ ਨੇ, ਵੱਜ ਗਏ ਨੇ ਵਾਜੇ, ਵੱਜ ਗਏ ਨੇ, ਵੱਜ ਗਏ ਨੇ, ਵੱਜ ਗਏ ਨੇ, ਵੱਜ ਗਏ ਨੇ ਵਾਜੇ, ਵੱਜ ਗਏ ਨੇ। ਸਾਡੇ ਯਾਰ ਨੇ ਬੰਨ ਲੈ ਸੇਰੇ, ਸਾਡੇ ਯਾਰ ਨੇ ਬੰਨ ਲੈ ਸੇਰੇ, ਓਏ ਰੋਲੇ ਪੈ ਗਏ। ਔਰ ਅੱਜ ਖਾ ਲਿਆ ਮੈਂ ਅੰਬ ਸੰਦੂਰੀ, ਕੀਤੀ ਦਿਲ ਦੀ ਮੈਂ ਮਰਜ਼ੀ ਪੂਰੀ। ਇਹ ਜਿਹੜੇ ਗਾਣੇ ਸੁਣ ਇਹ ਬੜੇ ਹੀ ਸੁਪਰ ਦੁਪਰ ਹਿੱਟ ਹੋਏ ਸਨ। ਉਸ ਦੌਰ ਦੇ ਦੌਰਾਨ ਇਹ ਗਾਣੇ ਗਲੀ ਗਲੀ ਵਜੇ ਸਨ। ਇਸ ਫਿਲਮ ਦੇ ਅਦਾਕਾਰ ਸੁਲਤਾਨ ਰਾਈ, ਮੁਮਤਾਜ਼, ਮੁਸਤਫਾ ਕੁਰੇਸ਼ੀ, ਇਕਬਾਲ ਹਸਨ, ਆਲੀਆ, ਅਫਜ਼ਾਲ ਅਹਿਮਦ, ਬਹਾਰ ਬੇਗਮ ਅਤੇ ਅਲਿਆਸ ਕਸ਼ਮੀਰੀ, ਹਦਾਇਤ ਬਸ਼ੀਰ ਰਾਣਾ, ਫਿਲਮ ਸਾਜ਼ ਮੁਹੰਮਦ ਨਈਮ ਖਾਨ, ਇਹਨੂੰ ਲਿਖਿਆ ਨਾਸਰ ਅਦੀਬ ਨੇ ਅਤੇ ਇਹਦਾ ਮਿਊਜ਼ਿਕ ਦਿੱਤਾ ਹੈ ਤਾਫੂ ਨੇ। ਇਸ ਫਿਲਮ ਦਾ ਜਿਹੜਾ ਆਗਾਜ਼ ਹੁੰਦਾ ਹੈ ਕਤਲ ਤੋਂ ਹੁੰਦਾ ਹੈ। ਮੇਲੇ ਵਿੱਚ ਕਤਲ ਹੋ ਜਾਂਦਾ ਹੈ ਤੇ ਉਸ ਕਤਲ ਦਾ ਕੋਈ ਗਵਾਹ ਨਹੀਂ ਹੁੰਦਾ। ਓ ਮਾਂ, ਕਿਸੇ ਨੂੰ ਕਹਿ ਕੇ ਦੁੱਧ ਦਾ ਛੰਨਾ ਭੇਜ ਦੇ, ਇੱਕ ਨਵਾਂ ਬਰਾਤੀ ਆਇਆ ਹੈ। ਤੇਰੇ ਦੁੱਧ ਦਾ ਸ਼ੁਕਰੀਆ। ਉਸ ਕਤਲ ਦੀ ਇੱਕ ਜਿਹੜੀ ਐਨੀ ਗਵਾਹ ਹੁੰਦੀ ਹੈ ਜਿਹਨੇ ਮੌਕੇ ਤੇ ਵੇਖਿਆ ਉਹਨੇ ਨਜਮਾ ਮਹਿਬੂਬ ਹੁੰਦੀ ਹੈ, ਪਰ ਉਹਨੂੰ ਬੇਹੋਸ਼ ਕਰ ਦਿੱਤਾ ਜਾਂਦਾ ਹੈ। ਉਹ ਬੁਲੰਦ ਬਖਤ ਨੂੰ ਵੇਖ ਲੈਂਦੀ ਹੈ ਲੇਕਿਨ ਉਸ ਤੋਂ ਬਾਅਦ ਬੁਲੰਦ ਬਖਤ ਨਜ਼ਰ ਨਹੀਂ ਆਉਂਦਾ। ਅਫਜ਼ਾਲ ਅਹਿਮਦ ਨੇ ਸਿੰਧ ਦੇ ਅੰਦਰ ਡਿਪਟੀ ਸ਼ਹਿਬਾਜ਼ ਦਾ ਕਰੈਕਟਰ ਅਦਾ ਕੀਤਾ ਹੈ, ਜਿਹੜਾ ਇੱਕ ਦਲੇਰ ਔਰ ਬਹਾਦਰ ਪੁਲਿਸ ਆਫਿਸਰ ਹੁੰਦਾ ਹੈ। ਔਰ ਉਸਦੀ ਇਹ ਖਾਸੀਅਤ ਹੁੰਦੀ ਹੈ ਕਿ ਕਾਤਲ ਅਗਰ ਜ਼ਮੀਨ ਦੀ ਤਹਿ ਵਿੱਚ ਵੀ ਹੋਵੇ, ਉਹ ਕਾਤਲ ਨੂੰ ਲੱਭ ਲੈਂਦਾ ਅਤੇ ਉਹਨੂੰ ਪਤਾ ਚੱਲ ਜਾਂਦਾ ਹੈ ਕਿ ਇਸ ਕਤਲ ਦੇ ਪਿੱਛੇ ਬੁਲੰਦ ਬਖਤ ਯਾਨੀ ਕਿ ਅਲਿਆਸ ਕਸ਼ਮੀਰੀ ਦਾ ਹੱਥ ਹੈ। ਉਹਦੀ ਹਵੇਲੀ 'ਤੇ ਜਾਂਦਾ ਅਤੇ ਉਹਨੂੰ ਕਹਿੰਦਾ ਕਿ ਬੁਲੰਦ ਬਖਤ, ਮੈਨੂੰ ਪਤਾ ਚੱਲ ਗਿਆ ਕਿ ਕਾਤਲ ਤੂੰ ਹੈ ਲੇਕਿਨ ਮੇਰੇ ਕੋਲ ਸਬੂਤ ਕੋਈ ਨਹੀਂ। ਅਲਿਆਸ ਕਸ਼ਮੀਰੀ ਕਹਿੰਦਾ ਕਿ ਤੂੰ ਜੋ ਕੁਛ ਕਹਿ ਰਿਹਾ ਇਹ ਤੈਨੂੰ ਭੁਗਤਣਾ ਪਏਗਾ। ਉਹ ਥਾਣੇ ਪਹੁੰਚਦਾ ਹੈ ਲੇਕਿਨ ਥਾਣੇ ਪਹੁੰਚਣ ਤੋਂ ਪਹਿਲੇ ਉਹਨੂੰ ਪਤਾ ਚੱਲਦਾ ਕਿ ਉਹਨੂੰ ਮੁਅੱਤਲ ਕਰ ਦਿੱਤਾ ਗਿਆ। ਉਹ ਘਰ ਆਉਂਦਾ, ਉਹਦਾ ਇੱਕ ਬੇਟਾ ਹੁੰਦਾ, ਉਸਦਾ ਇੱਕ ਨੌਕਰ ਹੁੰਦਾ ਗਾਮੂ, ਡਿਪਟੀ ਸ਼ਹਿਬਾਜ਼ ਦਾ ਇੱਕ ਨੌਕਰ ਹੁੰਦਾ ਗਾਮੂ, ਜਿਹੜਾ ਬੜਾ ਵਫ਼ਾਦਾਰ ਹੁੰਦਾ। ਉਹ ਉਹਦੇ ਪੁੱਤਰ ਨੂੰ ਲੈ ਕੇ ਆ ਰਿਹਾ ਹੁੰਦਾ ਔਰ ਉਹਦੇ ਪੁੱਤਰ ਦੀ ਜਾਨ ਬਚਾਉਂਦੇ ਹੋਏ ਉਹ ਕਤਲ ਹੋ ਜਾਂਦਾ। ਔਰ ਜਿਹੜਾ ਗਾਮੂ ਹੁੰਦਾ ਉਹ ਬਹਾਰ ਬੇਗਮ ਦਾ ਖਾਵੰਦ ਹੁੰਦਾ ਅਤੇ ਉਹਦਾ ਪੁੱਤਰ ਸੁਲਤਾਨ ਰਾਈ ਹੁੰਦਾ ਜਿਸਦਾ ਨਾਮ ਨਾਦਰ ਹੁੰਦਾ। ਔਰ ਡਿਪਟੀ ਸ਼ਹਿਬਾਜ਼ ਨੂੰ ਵੀ ਕਤਲ ਕਰ ਦਿੱਤਾ ਜਾਂਦਾ ਹੈ। ਖੈਰ ਵਕਤ ਗੁਜ਼ਰਦਾ, ਬੱਚੇ ਜਵਾਨ ਹੋ ਜਾਂਦੇ। ਤੂੰ ਪਾਲਦਾ ਕਿਉਂ ਨਹੀਂ? ਕਿਧਰੇ ਤੈਨੂੰ ਕਿਸੇ ਨੇ ਇਹ ਯਕੀਨ ਤੇ ਨਹੀਂ ਦਵਾ ਦਿੱਤਾ
ਕਿ ਤੂੰ ਮਰ ਨਹੀਂ ਸਕਦਾ। ਜਿਹੜਾ ਸ਼ਹਿਬਾਜ਼ ਦਾ ਪੁੱਤਰ ਹੁੰਦਾ ਡਿਪਟੀ ਜਾਬਰ ਖਾਨ, ਉਸਦਾ ਕਰੈਕਟਰ ਅਦਾਕਾਰ ਮੁਸਤਫਾ ਕੁਰੇਸ਼ੀ ਨੇ ਅਦਾ ਕੀਤਾ, ਔਰ ਉਹਨੂੰ ਉਸ ਔਰਤ ਦੀ ਤਲਾਸ਼ ਹੁੰਦੀ ਹੈ ਜਿਸ ਔਰਤ ਦੇ ਖਾਮਦ ਨੇ ਉਹਦੇ ਪਿਓ ਦੀ ਅਤੇ ਉਹਦੀ ਜਾਨ ਬਚਾਈ ਸੀ, ਲੇਕਿਨ ਉਹ ਕਾਤਲਾਂ ਤੱਕ ਵੀ ਨਹੀਂ ਪਹੁੰਚ ਸਕਦਾ ਔਰ ਨਾ ਹੀ ਉਸ ਔਰਤ ਦਾ ਪਤਾ ਉਹਨੂੰ ਮਿਲਦਾ ਜਿਹੜੀ ਕਿ ਉਹ ਗਾਮੂ ਦੀ ਵੀ ਆਉਂਦੀ, ਯਾਨੀ ਕਿ ਉਹ ਬਾਹਰ ਬੇਗਮ ਅਤੇ ਨਾਦਰ ਨੂੰ ਤਲਾਸ਼ ਕਰ ਰਿਹਾ ਹੁੰਦਾ। ਨਜਮਾ ਮਹਿਬੂਬ ਨੇ ਇਸ ਫਿਲਮ ਦੇ ਅੰਦਰ ਖਾਨਾ ਬਦੋਸ਼ ਦਾ ਕਿਰਦਾਰ ਅਦਾ ਕੀਤਾ ਹੈ, ਜਿਹਦਾ ਪੁੱਤਰ ਇਕਬਾਲ ਹਸਨ ਹੁੰਦਾ ਹੈ, ਔਰ ਇਕਬਾਲ ਹਸਨ ਜਿਹੜਾ ਹੁੰਦਾ ਉਹ ਖਾਨਾ ਬਦੋਸ਼ ਹੁੰਦਾ, ਉਸਦਾ ਨਾਮ ਬਾਲਾ ਹੁੰਦਾ ਹੈ, ਔਰ ਬਾਲਾ ਜਿਹੜਾ ਹੁੰਦਾ ਉਹ ਆਲੀਆ ਦੇ ਨਾਲ ਪਿਆਰ ਕਰਦਾ ਹੈ, ਆਲੀਆ ਵੀ ਖਾਨਾ ਬਦੋਸ਼ ਹੁੰਦੀ ਹੈ, ਔਰ ਜਿਹੜਾ ਨਾਦਰ ਹੁੰਦਾ ਉਹ ਬਹੁਤ ਬਦਮਾਸ਼ ਹੁੰਦਾ, ਲੇਕਿਨ ਉਹ ਬਦਮਾਸ਼ ਉਹਨਾਂ ਲੋਕਾਂ ਵਾਸਤੇ ਹੁੰਦਾ ਜਿਹੜੇ ਗਰੀਬਾਂ ਦੀ ਇੱਜ਼ਤ ਲੁੱਟਦੇ ਨੇ। ਡਿਪਟੀ ਜਾਬਰ ਖਾਨ ਜਿਹੜਾ ਹੁੰਦਾ ਉਹ ਆਪਣੇ ਪਿਓ ਦੇ ਕਾਤਲ ਦੀ ਤਲਾਸ਼ ਵਿੱਚ ਵੀ ਹੁੰਦਾ, ਔਰ ਇੱਧਰ ਜਿਹੜੇ ਨਜਮਾ ਮਹਿਬੂਬ ਦਾ ਪੁੱਤਰ ਹੁੰਦਾ ਇਕਬਾਲ ਹਸਨ ਬਾਲਾ, ਉਹ ਵੀ ਆਪਣੇ ਪਿਓ ਦੇ ਕਾਤਲ ਦੀ ਤਲਾਸ਼ ਵਿੱਚ ਹੁੰਦਾ। ਮੁਮਤਾਜ਼ ਨੇ ਸਿੰਧ ਦੇ ਅੰਦਰ ਸ਼ਾਨੋ ਦਾ ਕਿਰਦਾਰ ਅਦਾ ਕੀਤਾ, ਜਿਹੜੀ ਬੁਲੰਦ ਬਖਤ ਦੀ ਭਤੀਜੀ ਹੁੰਦੀ ਹੈ, ਔਰ ਉਹਦੇ ਪਿਓ ਨੂੰ ਬੁਲੰਦ ਬਖਤ ਨੇ ਕਤਲ ਕੀਤਾ ਹੁੰਦਾ, ਯਾਨੀ ਕਿ ਜਾਇਦਾਦ ਦੀ ਖਾਤਰ ਉਹਨੇ ਸ਼ਾਨੋ ਦੇ ਪਿਓ ਨੂੰ ਕਤਲ ਕੀਤਾ ਹੁੰਦਾ, ਜਿਹੜਾ ਉਹਦਾ ਸਗਾ ਭਰਾ ਹੁੰਦਾ। ਇਸ ਤਰ੍ਹਾਂ ਸ਼ਾਨੋ ਜਿਹੜੀ ਆਉਂਦੀ ਹੈ ਉਹ ਅਦਾਕਾਰ ਸੁਲਤਾਨ ਰਹੀ ਨਾਦਰ ਦੇ ਨਾਲ ਮੁਹੱਬਤ ਕਰਦੀ ਹੈ, ਔਰ ਜਿਹੜੀ ਆਲੀਆ ਆਉਂਦੀ ਉਹ ਇਕਬਾਲ ਹਸਨ ਦੇ ਨਾਲ ਮੁਹੱਬਤ ਕਰਦੀ ਹੈ। ਆਲੀਆ ਨੂੰ ਡਿਪਟੀ ਜਾਬਰ ਖਾਨ ਅਤੇ ਨਾਦਰ ਖਾਨ ਭੈਣ ਬੁਲਾ ਲੈਂਦੇ ਨੇ। ਖੈਰ ਪੁਲਿਸ ਮੁਕਾਬਲਾ ਆਉਂਦਾ, ਅੱਗੇ ਨਾਦਰ ਆਉਂਦਾ, ਪਿੱਛੇ ਜਾਬਰ ਖਾਨ ਆਉਂਦਾ, ਇਸ ਤਰ੍ਹਾਂ ਕਰਕੇ ਮੁਖਤਲਿਫ ਜਗ੍ਹਾ ਉਹ ਇੱਕ ਦੂਸਰੇ ਕੋਲ ਬਚਦੇ ਹਨ, ਜੇਲ੍ਹ ਵਿੱਚ ਚਲਾ ਜਾਂਦਾ, ਜ਼ਮਾਨਤ ਦੇ ਬਾਹਰ ਜਾਂਦਾ, ਔਰ ਜਾਬਰ ਖਾਨ ਜਿਹੜਾ ਆਉਂਦਾ ਉਹ ਬੁਲੰਦ ਬਖਤ ਦੀ ਤਲਾਸ਼ 'ਚ ਹੁੰਦਾ, ਆਪਣੇ ਪਿਓ ਦੇ ਕਾਤਲ ਦੀ ਤਲਾਸ਼ 'ਚ ਹੁੰਦਾ, ਔਰ ਫਿਲਮ ਦੇ ਐਂਡ ਦੇ ਉਹਨੂੰ ਇਹ ਪਤਾ ਚੱਲ ਜਾਂਦਾ ਕਿ ਬੁਲੰਦ ਬਖਤ ਜਿਹੜਾ ਉਹਦੇ ਪਿਓ ਦਾ ਕਾਤਲ ਹੈ, ਔਰ ਬਾਹਰ ਬੇਗਮ ਨਾਲ ਉਹਦੀ ਮੁਲਾਕਾਤ ਹੁੰਦੀ ਹੈ। ਬਾਹਰ ਬੇਗਮ ਉਹਨੂੰ ਦੱਸਦੀ ਹੈ ਕਿ ਮੈਂ ਉਸ ਬੰਦੇ ਦੀ ਬੀਵੀ ਹਾਂ ਜਿਸ ਨੇ ਸ਼ਹਿਬਾਜ਼ ਖਾਨ ਦੀ ਜਾਨ ਬਚਾਈ ਸੀ। ਇਸ ਤਰ੍ਹਾਂ ਉਹਨੂੰ ਇਹ ਪਤਾ ਚੱਲ ਜਾਂਦਾ ਕਿ ਜਿਹੜਾ ਨਾਦਰ ਹੈ ਔਰ ਜਿਹੜੀ ਬਾਹਰ ਹੈ ਉਹ ਹੀ ਹੁਣ ਜਿਨ੍ਹਾਂ ਦੀ ਉਸਨੂੰ ਤਲਾਸ਼ ਸੀ। ਉਹ ਫਿਲਮ ਦੇ ਐਂਡ ਉੱਤੇ ਜਿਹੜਾ ਜਾਬਰ ਖਾਨ ਹੁੰਦਾ ਉਹ ਮਾਰਿਆ ਜਾਂਦਾ, ਕਿਉਂਕਿ ਉਹ ਨਾਦਰ ਦੀ ਜਾਨ ਬਚਾਉਂਦਾ, ਔਰ ਇਸ ਤਰ੍ਹਾਂ ਜਿਹੜਾ ਬੁਲੰਦ ਬਖਤ ਹੁੰਦਾ ਉਹ ਵੀ ਮਾਰਿਆ ਜਾਂਦਾ। ਅਗਰ ਤੁਹਾਨੂੰ ਮੇਰੀ ਮਾਲੂਮਾਤ ਅੱਛੀ ਲੱਗੀ ਹੋਵੇ ਮੇਰੇ ਚੈਨਲ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ, ਅਤੇ ਨੈਕਸਟ ਵੀਡੀਓ ਤੱਕ ਰੱਬ ਰਾਖਾ।